जगदीप डेयरी फार्म ते अज फिर माल एक लोड नवा तैयार होके आ गया। देखो पलून झोटियाँ पहलना दोदियाँ चौगियाँ कट्टियां ददियाँ ताज़ियाँ सूइयां झोटियां दियाँ। हाँ जी भाजी हो ठीक ठाक जी। हाँ वधिया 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 बस बस होर सुनाओ नवीं ताजी तुसीं आ गए झोटियां भाजी फिर लोड। अच्छा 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 जी चलो अपनी डेट है झोटी बारे दो भाई झोटी को किन्ना तैयार दुद्ध किन्ने दांदे चार दांद झोटी आ। अच्छा जी 15 किलो नेट तैयार है। अच्छा जी हाँ जी देखो जी ताजी सूई आ। अच्छा ते बाकी थां तो देखो जी है बिल्कुल ओके आ। अच्छा अच्छा नाड़ नूड़ ऐ मोटी मोटी नाड़ लगी है ब्रीड नस्ल कट्टी दी फुल है जी। अच्छा बहुत बढ़िया मतलब चंगा दुद्ध कर देगी जी चंगी सेवा दे। अच्छा जी 15 किलो नेट बिल्कुल तैयार है। अच्छा जी हाँ जी हाँ जी ते इहदी की कीमत जायज़ वीर जी दी? ये कीमत देखो जी बिल्कुल आपने जायज़ ही देनी है। हाँ जी जी कटियां आ हुई 70 75 80 रुपए देती हैं। हाँ जी जी 60 दी दे देंगे। 1,60,000 दी। हाँ जी 160 अच्छा माड़ी तुरे हो झोटी दी अच्छा जी 1,60,000 की कोई मानदान करोगे वीर जी कोई गागा ਇਹਦਾ? जी भी देखो जी मानदान है जी 80 85 90 ਨੂੰ ਦੇਤੀਆਂ ਨੇ ਝੋਟੀਆਂ। हाँ जी जी 60 60 ਦੀ ਇਹ ਤੁਹਾਨੂੰ ਕਿਹਾ ਵਾ 2000 ਰੁਪਏ ਛੋੜ ਕਰ ਦਾਂਗੇ ਵਿੱਚੋਂ। एक 5 ਛੱਡ ਦੋ ਇੱਕ 55 ਦੀ ਦੇ ਦਿਓ ਜੀ। 50 ਦੀ ਦੇ ਦਾਂਗੇ ਜੀ। ਚਲੋ ਠੀਕ ਹੈ ਭਾਜੀ। ਹਾਂ ਜੀ ਤੁਹਾਡਾ ਕਹਿਣਾ ਨਹੀਂ ਮੋੜਨਾ ਅੱਜ। ਇਹ ਝੋਟੀ ਭਾਜੀ ਕਿੰਨਾ ਇਹਦੇ ਕੋਲ ਦੁੱਧ ਤਿਆਰ ਹੋਊਗਾ ਜੀ? ਇਹਦੇ ਕਿਲੋ 15 ਕਿਲੋ ਇਹਦੇ ਕੋਲ ਬਿਲਕੁਲ ਨੈਟ ਤਿਆਰ ਆ। 15 ਕਿਲੋ ਝੋਟੀ ਕੋ ਤਿਆਰ ਵੇਖੋ ਜੀ ਭਾਜੀ ਥੱਲੇ ਥੱਬਾ ਹੀ ਬੰਨੀ ਫਿਰਦੀ ਹੈ ਝੋਟੀ ਦੀਆਂ ਤੇ 15 ਕਿਲੋ ਵੀਰ ਜੀ ਨੂੰ ਕਹਿੰਦੇ ਦੁੱਧ ਤਿਆਰ ਹੈ ਨਟ। ਨਸਲ ਬਰੀਡ ਦੇਖੋ ਜੀ ਨਸਲ ਤੇ ਬਾਹਲੀ ਬਰੀਡ ਜ਼ਿਆਦੀ ਆ ਜਿਹੜੀ ਗੱਲ ਕਰਨ ਵਾਲੀ ਆ। ਚੰਗੀ ਦੇਖੋ ਜੀ ਐ ਘੱਟ ਘੱਟ ਲੱਗੀਆਂ ਨੇ ਦੇਖੋ। ਮੈਂ ਨਾ ਕੋਕੇ ਜਿਹਨਾਂ ਨੂੰ ਕਹਿੰਦੇ ਵੀਰ ਜੀ ਕੋਕੇ ਲੱਗੇ ਵੇਖੋ ਜੀ। ਅੱਛਾ ਵੀਰ ਜੀ ਥਾਂ ਤੋਂ ਦੇਖੋ ਤੁਸੀਂ। ਨਹੀਂ ਸੋਹਣੀ ਹੈ ਵੀਰ ਜੀ ਬਰੀਕ ਹੀ ਵਾਲੀ ਆ ਹਾਂਜੀ ਐ ਵਰਕ ਵਰਗੀ ਝੋਟੀ ਹੈ ਵੇਖੋ ਐ ਬਾਹਲੀ ਬਰੀਕ ਹੈ ਜੈਡ ਬਲੈਕ ਜਾਮਨ ਵਰਗੀ ਜਾਮ ਨੂੰ ਵੇਖੋ ਜੀ ਆ ਜਾਮਨ ਤੇ ਬਰੀਕ ਹੈ ਭਾਜੀ ਦਿਸ ਨਹੀਂ ਰਹੀ ਦੀਆਂ। ਹਾਂਜੀ ਹਾਂਜੀ ਇਹਦੀ ਫੇਰ ਭਾਜੀ ਕੀ ਕੀਮਤ ਲੱਗ ਜੂ ਦੀਆਂ? ਕੀਮਤ ਦੇਖੋ ਜੀ ਇਹਦੀ ਵੀ ਜਾਇਜ਼ ਹੀ ਕਰਨੀ ਆ। ਅੱਛਾ ਜੀ ਬਿਲਕੁਲ ਜਾਇਜ਼। ਹਾਂਜੀ ਇਹ ਝੋਟੀ ਦੇ ਦਾਂਗੇ 1.5 ਲੱਖ ਦੀ ਦੇ ਦਾਂਗੇ। ਵਾਹ ਵੀ ਵਾਹ ਭਾ ਚੁੱਕ ਲੋ ਆ ਗਏ ਜੇ ਲੋਟ 1.5 ਲੱਖ ਦੀ ਝੋਟੀ ਦੇ ਦੀਆਂ ਵੀਰ ਜੀ। ਹੈ ਮਿਲਦੀ ਨਹੀਂ ਇਹੋ ਜੀ। ਨਹੀਂ ਵੀਰ ਜੀ ਇਹ ਤਾਂ ਗੱਲ ਸਹੀ ਤੁਹਾਡੀ ਦੀਆਂ। ਇਹ ਕਿੰਨਾ ਮਰਜ਼ੀ ਵੇਲੋ ਜੀ ਇੰਨੀ ਦੀ ਝੋਟੀ ਮਿਲਦੇ ਨੇ। ਇਹ ਵੀਰ ਜੀ ਫੇਰ ਮੰਦੇ ਦੇ ਲੱਛਣ ਹੈ ਜੀ। ਹਾਂਜੀ ਅੱਛਾ ਜੀ ਇਹ ਪਤਾ ਨਹੀਂ ਝੋਟੀ ਨੇ ਕੀ ਕਰ ਦੇਣਾ ਵਾ। ਸਹੀ ਗੱਲ ਵੀਰੇ ਦੀਆਂ ਲੈ ਆਓ ਵੀਰੇ ਅਸਲ ਬਰੀਡ ਵਾਲੀ ਝੋਟੀ ਹੈ ਜੀ ਅਸਲ ਜਿਹਨੂੰ ਕਹਿੰਦੇ ਅਸਲ। ਅੱਛਾ ਚਲੋ ਵੀਰ ਜੀ ਗਾਏ ਗਾ ਗਾਏ ਦਾ 1.5 ਚੋਂ ਕੋਈ ਮਾਨਦਾਨ ਕਰਿਓ। ਕਰਦਾ ਹਾਂ ਨਹੀਂ ਮੰਨਦਾ ਨਾ। ਠੀਕ ਇਹ ਪਹਿਲਣ ਝੋਟੀ ਕਿੱਦਾਂ ਦੰਦੋ ਵੀਰ ਜੀ? ਇਹ ਦੰਦੋਂ ਮੇਰੇ ਹੁਣੀ ਆ ਦੋਂਦੀ ਆ ਦੰਦੋਂ ਇਹ। ਅੱਛਾ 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 ਹਾਂਜੀ ਜੀ ਹਾਂਜੀ ਤੇ ਬਾਕੀ ਨਸਲ ਬਰੀਡ ਵੇਖੋ ਐ ਵਧੀਆ। ਇਹ ਤੇ ਐਵੇਂ ਜਿੱਦਾਂ ਜੇ ਜਾਮ ਨੂੰ ਹੁੰਦੀ ਵੀਰ ਜੀ ਜਾਮ ਦੀਆਂ। ਬਿਲਕੁਲ ਜਾਮ ਵਰਗੀ ਜੀ। ਹਾਂਜੀ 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 ਦੇਖੋ ਜੀ ਤੇ ਬਾਕੀ ਥਾਂ ਥੋੜਾ ਅੱਡ ਉੱਡ ਵੀ ਬਹੁਤ ਸੋਹਣਾ ਆਰਡਰ ਨੂੰ ਦੇਖੋ ਬਹੁਤ ਠੰਡੀ ਠੰਡੀ ਆ ਵੇਖੋ। ਸੋਹਣੀ ਹੈ ਵੀਰ ਜੀ ਹਾਂ ਆਵਾਜ਼ ਉਹ ਵੇਖੋ ਜੀ। ਇਹ ਸੋਹਣੀ ਦੇਣੀ ਚਾਹੀਦੀ ਜੀ। ਆ ਦੇਖੋ ਅੱਛਾ ਖੋਲਿਓ ਵੀਰ ਜੀ ਇਹ ਵੀ ਮਾੜੀ ਹੈ ਇਹ ਵੀ ਜੈਡ ਬਲੈਕ ਹੈ ਜਾਮਨ ਵਰਗੀਆਂ ਆ ਸਾਰੀਆਂ ਨਹੀਂ। ਕੋਕੇ ਗਲੇ ਨੇ ਐ ਕਾ ਮੰਨਦੀ ਨਹੀਂ ਜੀ ਵੀ ਕੋਕੇ ਲਿਆਉਣੇ ਨੇ ਆ। ਨਹੀਂ ਹੈ
ਹੈ ਵੀਰ ਜੀ ਕੋਕੇ ਹੀ ਆ ਜਿਹਨਾਂ ਨੂੰ ਕੋਕੇ ਕਹਿੰਦੇ ਅਸੀਂ। ਅੱਛਾ ਵੀਰ ਜੀ ਇਹਦਾ ਇਹ ਮੁੱਲ ਜਾਇਜ਼ ਹੀ ਆ। ਕਿੰਨਾ ਜੀ? ਬਿਲਕੁਲ ਜਾਇਜ਼ ਹੈ। ਜਾਇਜ਼ ਜਾਇਜ਼ ਦੱਸੋ ਵੀਰ ਜੀ। ਇਹ ਮੁੱਲ ਭਾਵੇਂ 20 ਕਰਾ ਲਓ 40 ਕਰਾ 20 ਦੀ ਦੇਣੀ ਹੈ। ਅੱਛਾ ਜੀ, ਇੱਕ 20 ਦੀ। ਵਾਹ ਵੀ ਵਾਹ, ਵੇਖੋ ਵੀ ਭਾਜੀ ਆ ਚੁੱਕ ਲੋ, ਆ ਗਿਆ ਜੇ ਲੋੜ ਹੀ ਮਾਲ ਦੇਣੀਆਂ। ਇਹ ਮਾੜਾ ਹੀ ਪਾ ਵੀਰ ਨੇ ਜਾਇਜ਼ ਕੀਤਾ ਜੇ ਦੀਆਂ। ਵੇਖੋ ਵੀਰ ਭਰਾ ਝੋਟੀ ਨੂੰ ਬੇਨਤੀ ਹੈ, ਵੀਡੀਓ ਚਲੋ ਸਾਰੇ ਵੇਖਦੇ ਨੇ। ਹਾਂਜੀ ਹਾਂਜੀ। ਬਾਕੀ ਕੱਟੀ ਥੱਲੇ ਬਿਲਕੁਲ ਨੈਟ ਜਿਹੜਾ ਵਾ 12 ਕਿਲੋ ਤਿਆਰ ਆ। ਅੱਛਾ ਜੀ ਭਾਜੀ, ਹਾਂਜੀ ਹਾਂਜੀ 12 ਕਿਲੋ ਲੀਟਰ ਮਾਰਵਾ ਘੰਟੇ ਦੇ ਚਾੜਵਾ ਦੁੱਧ। ਰੇਟ ਬਿਲਕੁਲ ਭਾਈ ਜਾਇਜ਼ ਹੈ ਜਿਹੜੀ ਗੱਲ ਜਾਇਜ਼ ਕਰਨੀ। ਬਿਲਕੁਲ ਰੇਟ ਵੀ ਜਾਇਜ਼ ਆ, ਦੁੱਧ ਵੀ ਚੰਗਾ ਵਾ, ਚੰਗੀ ਸੇਵਾ ਦੇ 13-14 ਕਿਲੋ ਚਵਾਈ ਜਾਊਗੀ ਜੀ। ਦੇ ਦੂ ਵੀਰ ਜੀ, ਨਾ ਦੇ ਦੂ। ਹਾਂਜੀ ਬਹੁਤ ਦੇਖੋ ਸ਼ਕਲ ਸ਼ੁਕਰ ਦੇਖੋ ਬਹੁਤ ਵਧੀਆ ਕੱਟੀ ਆ। ਹਾਂਜੀ। ਪਲੂਣ ਤੇ ਕੱਟੀ ਹਲੇ। ਨਹੀਂ ਅਸਲੇ ਵੀਰ ਜੀ, ਅਸਲੇ ਜਗਦੀਪ ਜੀ ਤੁਹਾਨੂੰ ਪਤਾ ਪਲੂਣਾ ਕਿੱਥੇ ਵੀ ਪਲੂਣ ਕੱਟੀ 12-13 ਕਿਲੋ ਜਿਹੜੀ ਦੁੱਧ ਦਿੰਦੀ ਬੜੀ ਵਰਿਆਨ ਹੁੰਦੀ ਆ। ਆ ਜਾਓ ਭਾਜੀ, ਇਹ ਦੰਦੋ ਕਿਦਾਂ ਭਾਜੀ? ਇਹ ਵੀ ਦੋਂਦੀ ਜੋ। ਵਾਹ ਵੀ ਵਾਹ। ਅੱਛਾ ਜੀ, ਇਹ ਆ ਦੋਂਦੀਆਂ ਚੋਕੀਆਂ ਹੀ ਆਈਆਂ ਨੇ ਆਪਣੇ ਕੋਲ। ਅੱਛਾ ਜੀ, ਦੇਖੋ ਜੀ। ਸਹੀ ਗੱਲ ਭਾਜੀ। ਬਿੰਦੀਆਂ ਵਾਲਾ ਚੱਡਾ ਜੇ ਹੈ। ਹਾਂਜੀ ਹਾਂਜੀ ਵੇਖੋ ਬਿੰਦੀਆਂ ਵਾਲਾ ਚੱਡਾ ਜੇ ਦੇਖੋ ਜੀ ਅਸਲ ਜੇ ਝੋਟੀ ਅਸਲੇ ਵੀ ਹੈ। ਅਸਲ ਝੋਟੀ ਆ। ਅੱਛਾ ਜੀ, ਖੋਲੋ ਵੀਰ ਜੀ ਇਹ ਵੀ ਮੜ ਜੀ। ਕੱਦ ਕੁੱਦ ਦੇਖੋ ਨਹੀਂ ਹਾਈਟ ਹੂਟ ਝੋਟੀ ਦੀ ਬਹੁਤ ਜ਼ਿਆਦੀ ਵੀਰ ਜੀ। ਬਹੁਤ ਵਧੀਆ ਵਾ, ਦਾਣੇ ਦੀ ਪਲੀ ਹੈ, ਚੰਗੇ ਦਾਣੇ ਦੀ। ਹਾਂਜੀ ਹਾਂਜੀ ਬਾਕੀ ਖੋਲ ਕੇ ਤੁਹਾਨੂੰ ਦਿਖਾ ਦਿੰਦੇ ਆ। ਵੀਰ ਜੀ ਇਹ ਤੇ ਐਵੇਂ ਜਿੱਦਾਂ ਜਾਮ ਨੂੰ ਹਾਂਜੀ ਰੰਗ ਆਪ ਕੀਤੇ ਹੁੰਦੇ ਇਹਨਾਂ ਨੂੰ ਹੈ। ਰੰਗ ਹਾਫ ਨਹੀਂ ਕੀਤੇ ਪਰ ਇਹ ਆ ਵੀ ਸਾਂਭ ਚੰਗੀ ਇਹਨਾਂ ਦੀ। ਨਹੀਂ ਅਸਲ ਝੋਟੀ ਵੀਰ ਦੇਖਦੇ ਆ ਵੀ ਦਾਣਾ ਝੋਟੀਆਂ ਨੇ ਖਾਦਾ ਵੀਰ ਜੀ। ਹਾਂ ਸਾਂਭ ਚੰਗੀ ਹੈ ਜੀ। ਹਾਂਜੀ ਹਾਂਜੀ। ਲੈ ਵੀਰ ਜੀ। ਜਿਹੜੀ ਪਲੂਣ ਕੱਟੀ ਦੇ ਬਿਲਕੁਲ ਦੁੱਧ ਜਿਹੜਾ ਵਾ ਨਾ ਇਸ ਟਾਈਮ ਦੇ ਮੌਕੇ ਤੇ ਹਾਂਜੀ ਹਾਂਜੀ। ਇਹ 12 ਕਿਲੋ ਦੇ ਲਈ ਤਿਆਰ ਹੈ ਮੌਕੇ ਤੇ। ਅੱਛਾ ਅੱਛਾ ਜੀ। ਭਾਵੇਂ 2 ਟਾਈਮ ਚੋਲੇ 4 ਟਾਈਮ ਚੋਲੇ 5 ਟਾਈਮ ਚੋਲੇ। ਅੱਛਾ ਹਾਂਜੀ ਇਹ ਕਿੰਨੇ ਦੋਗੇ ਵੀਰ ਜੀ? ਇਹ ਵੀ ਕੀਮਤ ਜਾਇਜ਼ ਹੀ ਹੈ ਜੀ। ਕਿੰਨੇ ਦੀ? ਇਹ ਮੁੱਲ ਦੇ ਨਾ 1.5 ਲੱਖ ਰੁਪਈਆ ਵਾ। ਕੋਈ ਮਾਨਦਾਨ ਵੀਰ ਜੀ ਕਰਾਉਣਾ ਜੇ ਜਿਹੜੀ ਗੱਲ 10000 ਹੀ ਛੱਡ ਦਾਂਗੇ। 140 ਦੀ 140 ਦੇ ਦਾਂਗੇ। ਚੁੱਕ ਲੋ ਮਿੰਟੋ ਮਿੰਟੀ ਵੀਰੇ ਆ ਜਾਓ। ਇਹ 140 ਦੇ ਦਾਂਗੇ। ਵੇਖੋ ਬਾਕੀ ਚੁੱਕ ਲੋ। ਬਰੀਕ ਬਰੂਕ ਇਹ ਬੜੀ ਭਾ ਹੈ ਬੜੇ ਔਖੇ ਮਿਲਦੇ ਜੇ ਹਾਂਜੀ। ਤੇ ਵੱਡੀਆਂ ਝੋਟੀਆਂ ਜੇ ਇਹਨੂੰ ਕਹਿੰਦੇ ਜੇ ਬਾਜ਼ਾਰ ਥੋੜਾ ਨਰਮ ਆ। ਨਰਮਾ। ਨਹੀਂ ਤੇ ਕੱਟੀਆਂ 2 ਲੱਖ 2.5 ਲੱਖ ਦੀ। ਇਹੋ ਜਿਹੀ ਗੱਡੀ ਤੁਹਾਨੂੰ ਪਤਾ ਜਗਦੀਪ ਜੀ ਤੁਸੀਂ ਲੈਂਦੇ ਰਹੇ ਜੋ ਮੈਂ- 70 75 2 ਦੇ ਟਿਕਟ ਲੈਂਦੇ ਰਹੇ ਜੋ। ਸਹੀ ਗੱਲ ਸਹੀ ਗੱਲ। ਤੇ ਦੇਖੋ ਜੀ ਆਗਾ ਜੇ ਭਾ ਲੋੜ ਹੈ ਸਾਡਾ ਠੀਕ ਹੈ। ਤੇ ਲੈ ਜਾਓ ਗਈਆਂ ਦੀ ਝੋਟੀਆਂ ਦੀ ਮਾਰਾ। ਗਾਹਕ ਵੀ ਆ ਗਏ ਆਪਣੇ ਧਰ ਵਾਲੀ ਹੋ ਜੀ। ਹਾਂਜੀ ਹਾਂਜੀ ਬਾਕੀ ਮਾਲ ਠੀਕ ਹੈ ਵੀਰ ਜੀ, ਠੀਕ ਹੈ ਗੱਡੀ ਕੱਲ ਨੂੰ ਵੀ ਆ ਰਹੀ ਹੈ ਆਪਣੇ ਕੋਲ। ਠੀਕ ਹੈ ਭਾਈ, ਠੀਕ ਹੈ ਹਾਂਜੀ ਹਾਂਜੀ ਝੋਟੀਆਂ ਇਦਾਂ ਹੀ ਲਗਾਤਾਰ ਆਉਂਦੀਆਂ ਰਹਿਣਗੀਆਂ। ਠੀਕ ਹੈ ਭਾਈ, ਠੀਕ ਹੈ। ਹਾਂਜੀ ਬਾਕੀ ਵੀਡੀਓ ਨੂੰ ਵੇਖਣ ਵਾਲੇ ਵੀਰ ਭਰਾਵਾਂ ਨੂੰ ਇਹ ਆ ਵੀ ਅੱਛਾ ਆਪਣਾ ਐਡਰੈਸ ਦਿਓ ਵੀਰ ਜੀ ਦੀਆਂ। ਐਡਰੈਸ ਆਪਣਾ ਪਿੰਡ ਡੋਗਰ ਆ ਅੱਛਾ ਤੇ ਜਗਦੀਪ ਡੇਅਰੀ ਫਾਰਮ। ਅੱਛਾ ਅੱਛਾ। ਹਾਂਜੀ ਹਾਂਜੀ ਫਤਿਹਗੜ੍ਹ ਤੂੜੀਆਂ ਆਪਣੇ ਕੋਲ ਇੱਥੋਂ 6 ਕਿਲੋਮੀਟਰ ਆ। ਜ਼ਿਲ੍ਹਾ ਗੁਰਦਾਸਪੁਰ ਵੀਰ ਜ਼ਿਲ੍ਹਾ ਜੀ। ਗੁਰਦਾਸਪੁਰ ਹੈ ਜੀ। ਹਾਂਜੀ ਠੀਕ ਹੈ ਵੀਰ ਜੀ, ਨੰਬਰ ਬੋਲਿਆ ਕਰੀਏ। ਨੰਬਰ 98 768 ਹਾਂਜੀ। 15 127। ਠੀਕ ਹੈ ਜੀ, ਓਕੇ ਓਕੇ।